ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube ਚੈਨਲ 'ਤੇ। ਅੱਜ ਇੱਕ ਹੋਰ ਐਕਸਲ 'ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਫਸਟ ਐਂਡ ਲਾਸਟ ਨੇਮ ਨੂੰ ਅਲੱਗ-ਅਲੱਗ ਕਿਵੇਂ ਕਰਾਂਗੇ। ਇੱਕ ਨੇਮ ਦਿੱਤੇ ਹੋਏ ਆਪਾਂ ਅਲੱਗ-ਅਲੱਗ ਕਰਾਂਗੇ। ਫਸਟ ਨੇਮ ਆਪਾਂ ਲੈਫਟ ਫੰਕਸ਼ਨ ਅਤੇ ਫਾਈਂਡ ਫੰਕਸ਼ਨ ਦੀ ਮਦਦ ਨਾਲ ਕਰਾਂਗੇ ਅਤੇ ਲਾਸਟ ਨੇਮ ਆਪਾਂ ਰਾਈਟ ਫੰਕਸ਼ਨ, ਲੈਂਥ ਫੰਕਸ਼ਨ ਅਤੇ ਫਾਈਂਡ ਫੰਕਸ਼ਨ ਦੀ ਮਦਦ ਨਾਲ ਕਰਾਂਗੇ। ਵੀਡੀਓ ਪਸੰਦ ਆਈ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇਕਰ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਆਪਾਂ ਵੀਡੀਓ ਕਰਦੇ ਸਟਾਰਟ। ਫਸਟ ਨੇਮ ਕਿਵੇਂ ਅਲੱਗ ਕਰਾਂਗੇ, ਐਡਿਟ 'ਤੇ ਜਾਵਾਂਗੇ, ਆਪਾਂ ਲਾਵਾਂਗੇ ਲੈਫਟ ਫੰਕਸ਼ਨ, ਟੈਕਸਟ ਨੂੰ ਕਰਾਂਗੇ ਆਪਾਂ ਸਿਲੈਕਟ। ਉਸ ਤੋਂ ਬਾਅਦ ਆਪਾਂ ਲਾਵਾਂਗੇ ਫਾਈਂਡ ਫੰਕਸ਼ਨ, ਆਪਾਂ ਸਪੇਸ ਨੂੰ ਫਾਈਂਡ ਕਰਾਂਗੇ ਇਹਦੇ ਟੈਕਸਟ ਦੇ ਵਿੱਚੋਂ। ਫਾਈਂਡ ਫੰਕਸ਼ਨ, ਫਾਈਂਡ ਟੈਕਸਟ ਕੀ ਕਰਾਂਗੇ ਆਪਾਂ ਇਨਵਾਈਟਡ ਕੋਮਾ ਸਪੇਸ ਇਨਵਾਈਟਡ ਕੋਮਾ, ਉਸ ਤੋਂ ਬਾਅਦ ਕੋਮਾ ਵਿਦਿਨ ਟੈਕਸਟ ਔਰ ਆਪਾਂ ਇਹਨੂੰ ਸਿੰਪਲ ਖਾਲੀ ਛੱਡ ਦਾਂਗੇ। ਉਸ ਤੋਂ ਬਾਅਦ ਫਾਈਂਡ ਤੋਂ ਬਾਅਦ ਬਰੈਕਟ, ਇਸ ਨੂੰ ਕਰਨ ਤੋਂ ਬਾਅਦ ਬਰੈਕਟ ਕਲੋਜ਼। ਉਸ ਤੋਂ ਬਾਅਦ ਤੁਸੀਂ -1 ਕਰ ਦੇਣਾ, ਕਿਉਂਕਿ ਜੇ ਆਪਾਂ -1 ਨਾ ਕਰਾਂਗੇ ਨੇ ਸਪੇਸ ਨੂੰ ਵੀ ਵਿੱਚ ਕਾਊਂਟ ਕਰੂਗਾ। ਆਪਾਂ ਨੂੰ ਸਪੇਸ ਤੱਕ ਨਹੀਂ, ਸਪੇਸ ਤੋਂ ਇੱਕ ਘੱਟ ਚਾਹੀਦਾ, ਇਸ ਲਈ -1 ਕਰਾਂਗੇ। ਸਿੰਪਲ ਐਂਟਰ ਮਾਰ, ਕਿਉਂਕਿ ਇੰਦਰ 5 ਕਰੈਕਟਰ। ਫਿਰ ਦੁਬਾਰਾ ਆਪਾਂ ਅਪਲਾਈ ਕਰਦੇ ਹਾਂ ਲੈਫਟ ਫੰਕਸ਼ਨ, ਟੈਕਸਟ ਨੂੰ ਕੀਤਾ ਸਿਲੈਕਟ। ਉਸ ਤੋਂ ਬਾਅਦ ਆਪਾਂ ਫਾਰਮੂਲਾ ਲਗਾਵਾਂਗੇ ਇਹਦੇ ਵਿੱਚ ਫਾਈਂਡ ਫੰਕਸ਼ਨ ਦਾ, ਫਾਈਂਡ ਟੈਕਸਟ। ਆਪਾਂ ਫਾਈਂਡ ਕੀ ਕਰਨਾ, ਸਪੇਸ ਇਨਵਾਈਟਡ ਕੋਮਾ ਓਪਨ ਸਪੇਸ ਇਨਵਾਈਟਡ ਕੋਮਾ ਕਲੋਜ਼, ਉਸ ਤੋਂ ਬਾਅਦ ਕੋਮਾ ਵਿਦਿਨ ਟੈਕਸਟ ਨੂੰ ਕਰਾਂਗੇ ਸਿਲੈਕਟ। ਉਸ ਤੋਂ ਬਾਅਦ ਕਰਾਂਗੇ ਬਰੈਕਟ ਕਲੋਜ਼, ਇਹਨਾਂ ਨੂੰ ਕਰ ਦਾਂਗੇ ਕੱਟ। ਬਰੈਕਟ ਕਲੋਜ਼ ਕਰਨ ਤੋਂ ਬਾਅਦ ਤੁਸੀਂ ਕਰ ਦੇਣਾ -1 ਵੀ ਸਪੇਸ ਤੋਂ ਇੱਕ ਘੱਟ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬਰੈਕਟ ਕਲੋਜ਼ ਕਰਕੇ ਐਂਟਰ ਮਾਰ ਦੇਣਾ। ਇਸ ਤਰ੍ਹਾਂ ਆਪਾਂ ਫਸਟ ਨੇਮ ਫਾਈਂਡ ਕਰ ਸਕਦੇ। ਉਸ ਤੋਂ ਬਾਅਦ ਫਿਲ 'ਤੇ ਸੇਮ ਆਪਾਂ ਫਾਰਮੂਲਾ ਕਰਾਂਗੇ ਡਰੈਗ, ਠੀਕ। ਉਸ ਤੋਂ ਬਾਅਦ ਸੀਗਾ ਲਾਸਟ ਨੇਮ ਆਪਾਂ ਫਾਈਂਡ ਕਰਨ ਲਈ ਤੁਹਾਨੂੰ ਆਪਾਂ ਰਾਈਟ ਫੰਕਸ਼ਨ ਲਗਾਵਾਂਗੇ, ਇਕੁਅਲ ਟੂ ਰਾਈਟ ਫੰਕਸ਼ਨ, ਟੈਕਸਟ ਨੂੰ ਕਰਾਂਗੇ ਸਿਲੈਕਟ ਕੋਮਾ। ਹੁਣ ਆਪਾਂ ਫਾਈਂਡ ਫੰਕਸ਼ਨ ਨਹੀਂ ਲਗਾਵਾਂਗੇ, ਪਹਿਲੋਂ ਆਪਾਂ ਟੈਕਸਟ ਦੀ ਲੈਂਥ ਫਾਈਂਡ ਕਰਾਂਗੇ। ਉਸ ਦੇ ਲਈ ਲੈਂਥ ਫਾਰਮੂਲਾ ਲਗਾਵਾਂਗੇ ਆਪਾਂ, ਲੈਂਥ ਫਾਰਮੂਲਾ ਸਿਲੈਕਟ ਟੈਕਸਟ ਨੂੰ ਕੀਤਾ ਸਿਲੈਕਟ, ਬਰੈਕਟ ਕਰਾਂਗੇ ਕਲੋਜ਼ ਲੈਂਥ ਫਾਰਮੂਲੇ ਦੀ। ਉਸ ਤੋਂ ਬਾਅਦ ਤੁਸੀਂ ਮਾਈਨਸ ਕਰ ਦੇਣਾ ਸਪੇਸ ਤੱਕ ਦੀ ਸਪੇਸ, ਉਹ ਫਾਈਂਡ ਫੰਕਸ਼ਨ ਲਾਵਾਂਗੇ ਆਪਾਂ, ਫਾਈਂਡ ਕਰੂਗਾ ਸਪੇਸ ਫਾਈਂਡ ਟੈਕਸਟ ਇਨਵਾਈਟਡ ਕੋਮਾ ਓਪਨ ਸਪੇਸ ਇਨਵਾਈਟਡ ਕੋਮਾ ਕਲੋਜ਼। ਉਸ ਤੋਂ ਬਾਅਦ ਤੁਸੀਂ ਕੋਮਾ ਵਿਦਿਨ ਟੈਕਸਟ, ਉਸ ਤੋਂ ਬਾਅਦ ਤੁਸੀਂ ਸਟਾਰਟ ਨੰਬਰ ਨੂੰ ਲੈ ਲੈਣਾ ਸਿੰਪਲ, ਇੱਕ ਬਰੈਕਟ ਕਲੋਜ਼ ਕਰਨੀ। ਉਸ ਤੋਂ ਬਾਅਦ ਤੁਸੀਂ ਐਂਟਰ ਮਾਰ ਦੇਣਾ, ਠੀਕ ਹੈ। ਫਾਰਮੂਲਾ ਫਿਰ ਰਿਪੀਟ ਕਰਦੇ ਹਾਂ, ਇਕੁਅਲ ਟੂ ਰਾਈਟ ਫੰਕਸ਼ਨ, ਟੈਕਸਟ ਨੂੰ ਕਰਾਂਗੇ ਸਿਲੈਕਟ। ਉਸ ਤੋਂ ਬਾਅਦ ਫਾਈਂਡ ਕਰਾਂਗੇ ਆਪਾਂ ਲੈਂਥ ਟੈਕਸਟ ਦੀ, ਲੈਂਥ ਫਾਈਂਡ ਕਰਨ ਤੋਂ ਬਾਅਦ ਤੁਸੀਂ ਮਾਈਨਸ ਕਰ ਦੇਣਾ ਇਹਨੂੰ ਸਪੇਸ ਤੱਕ ਦੀ ਵੈਲਿਊ,
फाइंड करांगे आप स्पेस इनवाइटेड कॉमा ओपन स्पेस इनवाइटेड कॉमा उस तो बाद कॉमा उस तो बाद विद इन टैक्सट में सिलेक्ट किया स्टार्ट नंबर ਨੂੰ ਆਪਾਂ नहीं लेना उस तो बाद ब्रैकेट क्लोज उस तो बाद एंटर। इस तरह आप लास्ट नेम फाइंड कर सकते हैं। फिल ते आवांगे ਤੁਹਾਡੇ ਸਾਹਮਣੇ ਅੱਜ ਦੀ ਵੀਡੀਓ ਕਿਵੇਂ ਲੱਗੀ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਨੈਕਸਟ ਵੀਡੀਓ 'ਚ ਵੀ ਤੁਹਾਨੂੰ ਦੱਸਾਂਗੇ ਆਪਾਂ ਫਾਈਂਡ ਕਰਨਾ ਫਸਟ ਨੇਮ ਮਿਡਲ ਲਾਸਟ ਨੇਮ ਤੇ ਲਾਸਟ ਨੇਮ। ਥੈਂਕਸ ਫॉर ਵਾਚਿੰਗ।